ਨੀਟੂ ਜੀ ਕੀ ਕਹਿਣਾ ਚਾਹੋਗੇ ਤੁਸੀਂ ਸਪੈਸ਼ਲ ਅੰਮ੍ਰਿਤਸਰ ਪਹੁੰਚੇ ਹੋ, ਕੀ ਕਾਰਨ ਕੀ ਇੱਥੇ ਪਹੁੰਚਣ ਦਾ ਸਭ ਤੋਂ ਪਹਿਲਾਂ? ਦੇਖੋ ਐਸਸੀ ਸਮਾਜ ਨੂੰ ਗਾਲਾਂ ਕੱਢੀਆਂ ਜਾਂਦੀਆਂ, ਗੁਰਜੀਤ ਸਿੰਘ ਔਜਲੇ ਨੇ ਜਿਹੜੀ ਗਾਲਾਂ ਕੱਢੀਆਂ ਐਸਸੀ ਸਮਾਜ ਨੂੰ, ਵੋਟ ਸਾਡੇ ਕੋਲ ਲੈਂਦਾ ਪਿਆ ਵਾ, ਸਾਨੂੰ ਫਿਰ ਗਾਲਾਂ ਕੱਢਦਾ ਪਿਆ, ਲੱਖ ਲਾਹਨਤਾਂ ਮੇਰੇ। ਮੈਂ ਆਪਣੇ ਆਪ ਤੇ ਕਹਿੰਦਾ ਕਿ ਮੈਂ ਇਹਨੂੰ ਜਵਾਬ ਨਹੀਂ ਦੇ ਸਕਿਆ। ਸੁਰਜੀਤ ਔਜਲੇ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢੀਆਂ, ਬਖਸ਼ਿਆ ਨਹੀਂ ਜਾਊਗਾ। ਅੰਮ੍ਰਿਤਸਰ ਤੋਂ ਲੜ ਰਹੇ ਕਿਤੇ ਹੋਰ ਜਗ੍ਹਾ? ਅੰਮ੍ਰਿਤਸਰ ਤੋਂ ਹੀ ਲੜਾਂਗੇ ਭਾਜੀ। ਹੋਰ ਕਿਸੇ ਜਗ੍ਹਾ ਤੋਂ ਚੋਣ ਲੜੋਗੇ? ਦੇਖੋ ਵਾਰਾਣਸੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਚਾਰ ਸ਼ਹਿਰਾਂ ਤੋਂ ਇੱਕ ਸਾਡਾ ਭਰਾ ਚਾਵਲਾ, ਪੱਪੂ ਚਾਵਲਾ ਖੜਾ ਹੋ ਰਿਹਾ। ਭਾਬੀ ਚੁੰਮੇ ਵਾਲੀ ਲੁਧਿਆਣੇ 'ਚ ਲੜ ਰਹੀ ਹੈ, ਉਹ ਲੁਧਿਆਣੇ ਤੋਂ, ਜਲੰਧਰ ਤੋਂ ਮੈਂ, ਵਾਰਾਣਸੀ ਤੋਂ ਮੈਂ, ਇੱਥੇ ਮੇਰੀ ਵਾਈਫ ਲੜ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਪੂਰੇ ਖਿੱਚ ਕੇ ਤਜਰਬੇ ਨਾਲ। ਅੱਜ ਮੈਂ ਅੰਮ੍ਰਿਤਸਰ ਦਾ ਦੌਰਾ ਕਰਦਾ ਪਿਆ, ਹੁਣ ਮੈਂ ਲਗਾਤਾਰ ਹੀ ਇੱਕ ਮਹੀਨਾ ਮੈਂ ਦੌਰੇ ਦੇ ਉੱਤੇ ਹਾਂ। ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਮੇਰੇ ਤਿੰਨ ਸ਼ਹਿਰ ਆ, ਤਿੰਨਾਂ ਸ਼ਹਿਰਾਂ ਨੂੰ ਮੈਂ ਸਵਰਗ ਬਣਾਉਣਾ। ਦੋਸਤ ਆ ਮੇਰਾ, ਛੋਟਾ ਭਰਾ ਵਾ, ਪਰ ਉਹਦਾ ਬਾਅਦ ਚ ਮੇਰਾ ਪਹਿਲੋ। ਛੱਡਰਾਂ ਅਕਸਰ ਹੀ ਗਾਣਿਆਂ ਕਰਕੇ ਮਸ਼ਹੂਰ ਰਿਹਾ, ਕੋਈ ਲੱਗਦਾ ਤੁਹਾਡਾ ਗਾਣਾ? ਗਾਣੇ ਗੁਣੇ ਵੱਖਰੇ ਆ ਜੀ, ਹੱਲਾ ਬੋਲ ਖੁੱਲ ਸਾਰਿਆਂ ਦੀ ਪੋਲ, ਅੰਦਰੋਂ ਆ ਕਿੰਨੇ ਗੋਲ, ਮਿੱਠੇ ਮਿੱਠੀ ਗੁੱਦੇ ਗੋਲ, ਗੋਲੀਆਂ ਹੱਦੇ ਕਿ ਸਾਨੂੰ ਲੈ ਲੁੱਟ ਲੈਂਦੇ, ਅਸੀਂ ਬੰਦੇ ਆ ਜਿਹੜੇ ਬਣਾਉਂਦੇ ਸਾਡਾ ਟੋਲ, ਅੰਦਰੋਂ ਹੈ ਕਿੰਨੇ ਗੋਲ। ਉਹ ਸੋ ਨੀਟੂ ਛੱਡਰਾਂ ਅਫੀਸ਼ੀਅਲ ਚੈਨਲ, ਹੱਲਾ ਬੋਲ ਹੱਲਾ ਬੋਲ। ਕਿੰਨੀਆਂ ਵੋਟਾਂ ਪੈਂਦਾ ਤੁਹਾਨੂੰ ਲੱਗਦਾ ਕਿ ਵੋਟਾਂ ਪੈਂਦੀਆਂ? ਅਸੀਂ ਭਾਈ ਜਿੱਤੇ ਪਏ ਆ, ਮੈਂ ਤਾਂ ਚਿੰਤਪੁਰਨੀ ਤੋਂ ਆਸ਼ੀਰਵਾਦ ਲੈਣ ਜਾਣਾ ਵਾ। ਜਕਾਰਾ ਮਾ ਚਿੰਤਪੁਰਨੀ ਜੀ ਦਾ ਬੋਲ, ਸੱਚੇ ਦਰਬਾਰ ਕੀ ਜੈ। ਲੇਕਿਨ ਨੀਟੂ ਜੀ, ਪਾਰਟੀ ਤੁਹਾਡੀ ਹੋਣੀ ਚਾਹੀਦੀ ਨਾ ਵਿੱਚ ਕੋਈ ਨਾ ਕੋਈ? ਪਾਰਟੀ ਬੇਗਮਪੁਰਾ ਸਾਂਝਾ ਫਰੰਟ, ਸ੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ, ਜਾਤਾਂ ਪਾਤਾਂ ਹੁੰਦੀਆਂ ਜਾਨਵਰਾਂ 'ਚ, ਡੱਡੂ ਨਾਲ ਸੱਪ ਨਹੀਂ ਮਿਲਦਾ, ਸੱਪ ਨਾਲ ਬਿੱਛੂ ਨਹੀਂ ਮਿਲਦਾ, ਬਿੱਛੂ ਨਾਲ ਕੁੱਤਾ ਨਹੀਂ ਮਿਲਦਾ, ਹਾਥੀ ਨਾਲ ਸ਼ੇਰ ਨਹੀਂ ਮਿਲਦਾ, ਜਾਨਵਰਾਂ ਜਾਤਾਂ ਦੀਆਂ, ਇਨਸਾਨ ਦੀ ਜਾਤ ਕੋਈ ਨਹੀਂ। ਅੱਜ ਕੇਜਰੀਵਾਲ ਦੇ ਹੱਕ 'ਚ ਸੀਗੇ, ਤੁਸੀਂ ਕਿਉਂ ਨਹੀਂ ਪਹੁੰਚੇ ਉੱਥੇ? ਕਹਿੰਦੇ ਕੇਜਰੀਵਾਲ ਨੇ ਵੀ ਇੰਡੀਆ ਲਾਈਨਸ ਦੇ ਵਿੱਚ, ਤੁਸੀਂ ਵੀ ਇੰਡੀਆ ਲਾਈਨਸ ਦੇ ਵਿੱਚ ਆਏ ਨਾ? ਦੇਖੋ ਮੇਰੀ ਗੱਲ ਸੁਣੋ, ਇਹ ਲੀਡਰਾਂ ਦੇ ਢੋਂਗ ਆ, ਮੇਰੇ 'ਤੇ ਝੂਠੇ ਪਰਚੇ ਪਾਉਂਦੇ ਆ, ਮਰਵਾਉਂਦੇ ਆ, ਬਸ ਇਹਨਾਂ ਦੇ ਇਹੀ ਕੰਮ ਆ। ਜੇ ਇਹਨਾਂ ਦੇ ਲੀਡਰ ਵੱਡੇ ਲੀਡਰ ਪਲਟੀ ਮਾਰ ਕੇ ਕਿਸੇ ਹੋਰ ਪਾਰਟੀ ਜਾਂਦੇ ਆ, ਤੇ ਵੋਟਰ ਕਿਉਂ ਨਹੀਂ ਜਾ ਸਕਦੇ? ਮੈਂ ਕਹਿੰਦਾ ਮਾਲ ਮੱਤਾ ਜਿੱਧਰੋਂ ਮਰਜ਼ੀ ਲੈ ਲਓ, ਪੈਸਾ ਤੇਲਾ ਲੈ ਲਓ, ਵੋਟ ਪਾ ਦਿਓ, ਬਟਨ ਦੱਬ ਦਿਓ, ਤੁਹਾਡਾ ਕਿਸੇ ਨੇ ਕੁਝ ਨਹੀਂ ਵਿਗਾੜਨਾ, ਨਾ ਹੀ ਕੋਈ ਵਿਗਾੜ ਸਕਦਾ। ਪੰਜਾਬ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਅਕਸਰ ਹੀ ਇੱਕ ਸ਼ਖਸ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਉਹਦਾ ਨਾਮ ਹੈ ਨੀਟੂ ਛੱਟਰਾਂਵਾਲਾ। ਸਾਡੇ ਨਾਲ ਮੌਜੂਦ ਨੇ ਇਸ ਵੇਲੇ ਨੀਟੂ ਛੱਟਰਾਂਵਾਲਾ, ਲਗਾਤਾਰ ਹੀ ਉਹਨਾਂ ਵੱਲੋਂ ਚੋਣ ਲੜਨ ਦੀ ਗੱਲ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਨੀਟੂ ਜੀ ਕੀ ਕਹਿਣਾ ਚਾਹੋਗੇ, ਤੁਸੀਂ ਸਪੈਸ਼ਲ ਅੰਮ੍ਰਿਤਸਰ ਪਹੁੰਚੇ ਹੋ, ਕੀ ਕਾਰਨ ਕੀ ਇੱਥੇ ਪਹੁੰਚਣ ਦਾ ਸਭ ਤੋਂ ਪਹਿਲਾਂ? ਸਭ ਤੋਂ ਪਹਿਲਾਂ ਰੱਬ ਦਾ ਨਾਮ ਲਵਾਂਗਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲਾ ਲੋਈ ਜਾਂ ਗੌਂਸਪਾ ਖੁਸ਼ੀਆਂ ਦੇ ਵਾਲਾ ਤਾਲਾ, ਸਭ ਨੂੰ ਕੋਈ ਸਕੇ ਜਕਾਰਾ ਚਿੰਤਪੁਰਨੀ ਜੀ ਮਾਤਾ ਜੀ, ਬੋਲ ਸੱਚ ਦਰਬਾਰ ਕੀ, ਜਕਾਰਾ ਭੋਲੇ ਭੰਡਾਰੀ ਦਾ, ਬੋਲ ਸੱਚ। ਦੇਖੋ ਜੀ, ਇਲੈਕਸ਼ਨ ਅਸੀਂ ਤਿਆਰੀਆਂ ਕਰ ਰਹੇ ਹਾਂ ਜੀ, ਔਰ ਇਲੈਕਸ਼ਨ ਲੜ ਕੇ ਜਿੱਤ ਕੇ ਜਾਵਾਂਗੇ ਜੀ। ਨੀਟੂ ਜੀ, ਕੌਣ ਕੌਣ ਤੁਹਾਡੇ ਪਾਰਟੀ ਦੇ ਵਿੱਚ ਨਜ਼ਰ ਆਏਗਾ, ਕਿਉਂਕਿ ਪਾਰਟੀ ਹੋਣੀ ਬੜੀ ਜ਼ਰੂਰੀ ਹੈ, ਕੌਣ ਕੌਣ ਪਾਰਟੀ ਦੇ ਵਿੱਚ ਨਜ਼ਰ ਆਏਗਾ? ਦੇਖੋ ਐਸਸੀ ਸਮਾਜ ਨੂੰ ਗਾਲਾਂ ਕੱਢੀਆਂ ਜਾਂਦੀਆਂ, ਗੁਰਜੀਤ ਸਿੰਘ ਔਜਲੇ ਨੇ ਜਿਹੜੀ ਗਾਲਾਂ ਕੱਢੀਆਂ ਐਸਸੀ ਸਮਾਜ ਨੂੰ, ਵੋਟ ਸਾਡੇ ਕੋਲ ਲੈਂਦਾ ਪਿਆ ਵਾ, ਸਾਨੂੰ ਫਿਰ ਗਾਲਾਂ ਕੱਢਦਾ ਪਿਆ, ਲੱਖ ਲਾਹਨਤਾਂ ਮੇਰੇ। ਮੈਂ ਆਪਣੇ ਆਪ ਤੇ ਕਹਿੰਦਾ ਕਿ ਮੈਂ ਇਹਨੂੰ ਜਵਾਬ ਨਹੀਂ ਦੇ ਸਕਿਆ, ਪਰ ਮੈਨੂੰ ਜਵਾਬ ਦੇਣ ਵਾਸਤੇ ਖੁੱਲ੍ਹ ਕੇ ਅੰਮ੍ਰਿਤਸਰ ਦੇ ਵਿੱਚ ਆ ਗਿਆ, ਮੈਨੂੰ ਕੋਈ ਟੈਨਸ਼ਨ ਨਹੀਂ ਗੀ। ਜੋ ਮਰਜ਼ੀ ਹੁੰਦਾ, ਐਸਸੀ ਸਮਾਜ ਵਾਸਤੇ ਅਸੀਂ ਆਪਣਾ ਖੂਨ ਵਹਾ ਦਾਂਗੇ, ਐਸਸੀ ਸਮਾਜ ਵਾਸਤੇ ਆਪਣੀ ਜਾਨ ਲੁਟਾ ਦਾਂਗੇ, ਐਸਸੀ ਸਮਾਜ ਨੂੰ ਜਿਹੜਾ ਮਾੜਾ ਕਹੇਗਾ ਉਹ ਜੀਭਾਂ ਖਿੱਚ ਲਾਂਗੇ, ਕਿਉਂਕਿ ਐਸਸੀ ਸਮਾਜ ਦੀਆਂ ਕੁਰਬਾਨੀਆਂ ਇਹ ਰੱਬ ਵੀ ਜਾਣਦਾ, ਜੱਗ ਵੀ ਜਾਣਦਾ, ਕਦੀ ਪਿੱਛੇ ਐਸਸੀ ਸਮਾਜ ਨਹੀਂ ਹਟਿਆ। ਉਹ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਔਰ ਗੁਰਦੀਪ ਦਾ ਔਜਲਾ ਹੈਗਾ ਨਾ, ਇਹਨੂੰ ਬੰਦੇ ਦਾ ਪੁੱਤ ਨਾ ਬਣਾ ਕੇ ਨਾ
ਮੇਰਾ ਨੀਟੂ ਨਹੀਂ ਮਿਲਣਾ। ਲੇਕਿਨ ਨੀਟੂ ਜੀ ਪਾਰਟੀ ਤੁਹਾਡੀ ਹੋਣੀ ਚਾਹੀਦੀ ਨਾ ਵਿੱਚ, ਕੋਈ ਨਾ ਕੋਈ ਪਾਰਟੀ। ਬੇਗਮਪੁਰਾ ਸਾਂਝਾ ਫਰੰਟ, ਸ੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ, ਵਾਲਮੀਕ ਸਮਾਜ ਦੀ ਪਾਰਟੀ, ਧਰਮ ਸਮਾਜ ਦੀ ਪਾਰਟੀ, ਇਹਦੇ ਨਾਲ ਦੀ ਪਾਰਟੀ ਤੁਹਾਨੂੰ ਕਿਤੇ ਮਿਲਣੀ ਨਹੀਂ ਜਿੱਥੇ ਕੋਈ ਜਾਤ ਪਾਤ ਦਾ ਕੋਈ ਫਰਕ ਨਹੀਂ ਗਾ। ਜਾਤਾਂ ਪਾਤਾਂ ਆਉਂਦੀਆਂ ਜਾਨਵਰਾਂ 'ਚ, ਡੱਡੂ ਨਾਲ ਸੱਪ ਨਹੀਂ ਮਿਲਦਾ, ਸੱਪ ਨਾਲ ਬਿੱਛੂ ਨਹੀਂ ਮਿਲਦਾ, ਬਿੱਛੂ ਨਾਲ ਕੁੱਤਾ ਨਹੀਂ ਮਿਲਦਾ, ਹਾਥੀ ਨਾਲ ਸ਼ੇਰ ਨਹੀਂ ਮਿਲਦਾ। ਜਾਨਵਰਾਂ ਜਾਤਾਂ ਦੀਆਂ, ਇਨਸਾਨ ਦੀ ਜਾਤ ਕੋਈ ਨਹੀਂ। ਇਸ ਧਰਤੀ 'ਤੇ ਪਤਾ ਨਹੀਂ ਕਿੰਨੇ ਸੌ ਸਾਲ ਆਪਾਂ ਤੁਰੇ ਫਿਰਦੇ ਹਾਂ। ਹੁਣ ਜੇ ਗੱਲ ਕਰੀਏ ਫੌਜ ਦੇ ਵਿੱਚ, ਦੇਖ ਲਓ ਜਾ ਕੇ ਛੋਟਾ ਵੱਡਾ ਉਹ ਜਦ ਲਾਂਗਰੀ ਬਣਾਉਂਦਾ ਕਦੀ ਉਹਨੂੰ ਪੁੱਛਿਆ ਵੀ ਤੇਰੀ ਜਾਤ ਕੀ ਹੈ? ਜੇ ਰੋਟੀ ਵਰਤਾਉਂਦਾ ਕਦੀ ਪੁੱਛਿਆ ਉਹਨੂੰ ਤੇਰੀ ਜਾਤ ਕੀ? ਜੇ ਲੰਗਰ ਬਣਾਉਂਦਾ ਕਦੀ ਉਹਨੂੰ ਪੁੱਛਿਆ ਤੇਰੀ ਜਾਤ ਕੀ ਹੈ? ਕਿਸੇ ਨੇ ਨਹੀਂ ਪੁੱਛਿਆ। ਇਹ ਸਿਰਫ ਇਹ ਲੀਡਰਾਂ ਦੇ ਢੋਂਗ ਆ, ਮੇਰੇ ਤੇ ਝੂਠੇ ਪਰਚੇ ਪਾਉਂਦੇ ਆ, ਮਰਵਾਉਂਦੇ ਆ, ਬਸ ਇਹਨਾਂ ਦੇ ਇਹੀ ਕੰਮ ਆ। ਜੇ ਇਹਨਾਂ ਦੇ ਲੀਡਰ ਵੱਡੇ ਲੀਡਰ ਪਲਟੀ ਮਾਰ ਕੇ ਕਿਸੇ ਹੋਰ ਪਾਰਟੀ ਜਾ ਸਕਦੇ ਆ, ਤੇ ਵੋਟਰ ਕਿਉਂ ਨਹੀਂ ਜਾ ਸਕਦੇ? ਜਦ ਵੋਟਰ ਇੱਕ ਵੀ ਜਾਂਦਾ ਉਹਨੂੰ ਦਫ਼ਤਰ 'ਚ ਬੁਲਾ ਕੇ ਤਾਂ ਚਪੇੜਾਂ ਮਾਰੀਆਂ ਜਾਂਦੀਆਂ ਵੀ ਤੂੰ ਫਲਾਣੀ ਪਾਰਟੀ ਕੋਲ ਕਿਉਂ ਗਿਆ ਸੀਗਾ? ਵੋਟਰ ਇਹਨਾਂ ਦੇ ਪਿਓ ਦਾ ਵਿਕਿਆ? ਜਦ ਵੱਡੀਆਂ ਪਾਰਟੀਆਂ ਵਾਲੇ ਬੰਦੇ ਇੱਧਰ ਉੱਧਰ ਹੋ ਸਕਦੇ ਆ, ਫਿਰ ਵੋਟਰ ਵੀ ਵੋਟ ਪਾ ਸਕਦੇ ਆ। ਮੈਂ ਕਹਿੰਦਾ ਮਾਲ ਮੱਤਾ ਜਿੱਦੋਂ ਮਰਜ਼ੀ ਲੈ ਲਓ, ਪੈਸਾ ਤੇਲਾ ਲੈ ਲਓ, ਵੋਟ ਪਾ ਦਿਓ, ਬਟਨ ਦੱਬ ਦਿਓ, ਤੁਹਾਡਾ ਕਿਸੇ ਨੇ ਕੁਝ ਨਹੀਂ ਵਿਗਾੜਨਾ, ਨਾ ਹੀ ਕੋਈ ਵਿਗਾੜ ਸਕਦਾ। ਚੋਣ ਕਮਿਸ਼ਨਰ ਜ਼ਿੰਦਾਬਾਦ ਹੈ ਤਾਂ ਜ਼ਿੰਦਾਬਾਦ ਰਹੇਗਾ। ਮੈਂ ਸੱਚ ਕਹਿੰਦਾ, ਸੱਚ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣਾ। ਡਰੋ ਨਾ ਜਵਾਨੋ, ਅਗਰ ਤੁਸੀਂ ਇਹ ਜ਼ੁਲਮ ਤੋਂ ਡਰ ਗਏ ਨਾ ਤਾਂ ਤੁਹਾਨੂੰ ਜਦ ਦਕਸ਼ਨ ਕੋਰੀਆ ਦਾ ਉਹ ਕਰ ਰਿਹਾ ਨਾ ਵੀ ਇੱਕੋ ਸਰਕਾਰ, ਇੱਕੋ ਹੀ ਪ੍ਰਧਾਨ ਮੰਤਰੀ, ਇੱਕੋ ਰਾਸ਼ਟਰਪਤੀ ਉਹਦਾ ਹੀ ਆ ਦਕਸ਼ਨ ਕੋਰੀਆ ਦਾ, ਉਹ ਹਿਸਾਬ ਸਾਡੇ ਪੰਜਾਬ, ਸਾਡੇ ਇੰਡੀਆ, ਸਾਡੇ ਭਾਰਤ ਦੇਸ਼ ਨਾ ਹੋ ਜੇ। ਸੰਵਿਧਾਨ ਦੇ ਵਿੱਚ ਲਿਖਿਆ ਸਾਰਿਆਂ ਨੂੰ ਹੱਕ ਵਾ, ਇੱਕ ਰਿਕਸ਼ਾ ਚਲਾਉਣ ਵਾਲੇ ਨੂੰ ਵੀ ਹੱਕ ਆ, ਇੱਕ ਜਾਂ ਸੜਕਾਂ ਦੇ ਵਿੱਚ ਆਪਾਂ ਸਫਾਈ ਮਹਿਕਮੇ ਦਾ ਕੰਮ ਕਰਦੇ, ਸਾਨੂੰ ਵੀ ਹੱਕ ਵਾ। ਉਹਦੇ ਹੱਕ ਨਾ ਛੱਡੋ ਯਾਰ, ਹੱਕ ਨਾ ਛੱਡੋ। ਪਰ ਬਾਕੀ ਸੁਰਜੀਤ ਔਜਲੇ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਐਸੀ ਸਮਾਜ ਨੂੰ ਗਾਲਾਂ ਕੱਢੀਆਂ, ਬਖਸ਼ਿਆ ਨਹੀਂ ਜਾਊਗਾ। ਅੰਮ੍ਰਿਤਸਰ ਤੋਂ ਲੜ ਰਹੇ ਕਿਤੇ ਹੋਰ ਜਗ੍ਹਾ? ਅੰਮ੍ਰਿਤਸਰ ਤੋਂ ਹੀ ਲੜਾਂਗੇ ਭਾਜੀ। ਹੋਰ ਕਿਸੇ ਜਗ੍ਹਾ ਮੈਦਾਨ ਤੇ? ਹੋਰ ਕਿਸੇ ਜਗ੍ਹਾ ਤੇ ਚੋਣ ਲੜੋਗੇ? ਦੇਖੋ ਵਾਰਾਣਸੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਚਾਰ ਸ਼ਹਿਰਾਂ ਤੋਂ ਇੱਕ ਸਾਡਾ ਭਰਾ ਚਾਹ ਵਾਲਾ, ਪੱਪੂ ਚਾਹ ਵਾਲਾ ਖੜਾ ਹੋ ਰਿਹਾ, ਉਹ ਉੱਧਰ ਮਾਨਸਾ ਵੱਲ ਉੱਧਰ ਲੜ ਰਿਹਾ, ਉਹਦੀ ਸਪੋਰਟ ਵੀ ਅਸੀਂ ਕਰ ਰਹੇ। ਗੁਰਦਾਸਪੁਰ 'ਚ ਰਵੀ ਦੁੱਲਾ ਉਹਦਾ ਚੱਲ ਰਿਹਾ ਕੁਝ, ਜੇ ਕੁਝ ਸੈੱਟ ਬਹਿ ਗਿਆ ਉਹਦਾ, ਰਵੀ ਦੁੱਲਾ ਜਾਂ ਕੈਂਡੀ ਜਾਂ ਗਰੀਬਾਂ ਦਾ ਸੰਜੇ ਦੱਤ, ਅੱਜ ਤਿੰਨ ਬੰਦੇ ਹੈਗੇ ਆ ਗੁਰਦਾਸਪੁਰ 'ਚ ਉਤਾਰਨੇ, ਆਪਾਂ ਕਿਸੇ ਟਾਈਮ ਵੀ ਅਸੀਂ ਆਵਾਜ਼ ਕਰਾ ਸਕਦੇ ਹਾਂ। ਭਾਬੀ ਚੁੰਮੇ ਵਾਲੀ ਲੁਧਿਆਣੇ 'ਚ ਲੜ ਰਹੀ ਹੈ, ਉਹ ਲੁਧਿਆਣੇ ਤੋਂ, ਜਲੰਧਰ ਤੋਂ ਮੈਂ, ਵਾਰਾਣਸੀ ਤੋਂ ਮੈਂ, ਇੱਥੇ ਮੇਰੀ ਵਾਈਫ ਲੜ ਰਹੀ ਅੰਮ੍ਰਿਤਸਰ ਦੇ ਵਿੱਚ, ਪੂਰੇ ਖਿੱਚ ਕੇ ਤਜਰਬੇ ਨਾਲ। ਅੱਜ ਮੈਂ ਅੰਮ੍ਰਿਤਸਰ ਦਾ ਦੌਰਾ ਕਰਦਾ ਪਿਆ, ਹੁਣ ਮੈਂ ਲਗਾਤਾਰ ਹੀ ਇੱਕ ਮਹੀਨਾ ਮੈਂ ਦੌਰੇ ਦਿੱਤੇ ਹਾਂ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਮੇਰੇ ਤਿੰਨ ਸ਼ਹਿਰ ਆ, ਤਿੰਨਾਂ ਸ਼ਹਿਰਾਂ ਨੂੰ ਮੈਂ ਸਵਰਗ ਬਣਾਉਣਾ ਮੇਰਾ ਸੁਪਨਾ ਹੈ। ਲੇਕਿਨ ਨੀਟੂ ਜੀ ਤੁਹਾਡੀ ਵੋਟ ਹੀ ਨਹੀਂ ਹੈਗੀ ਅੰਮ੍ਰਿਤਸਰ 'ਚ, ਕਿਸ ਤਰ੍ਹਾਂ ਲੜੂ? ਮੈਂ ਲੜੂੰਗਾ, ਮੈਂ ਸਾਰਾ ਕੁਝ। ਤੁਸੀਂ ਪਿਛਲੀ ਵਾਰ ਵੀ ਇਲੈਕਸ਼ਨ ਲੜੇ ਸੀ, ਇੱਕ ਬੰਦਾ ਦੋ ਜਗ੍ਹਾ 'ਤੇ ਲੜ ਸਕਦਾ, MP ਦੀ ਇਲੈਕਸ਼ਨ, ਜਿਹੜੇ MLA ਇਲੈਕਸ਼ਨ ਉਹ ਨਹੀਂ ਲੜ ਸਕਦਾ, MP 'ਤੇ ਲੜ ਸਕਦਾ, ਰਾਈਟ ਆਦਾ। ਉਹ ਇੱਥੇ ਮੈਨੂੰ ਕਿਸੇ ਵੀ ਦਿਖਾਉਣਾ ਪੈਣਾ ਵੀ ਇੱਥੇ ਰਹਿਣਾ, ਇੱਥੇ ਲਿਖ ਕੇ ਦੇਣਾ ਪੈਣਾ, ਮੈਂ ਦੇ ਦੂੰਗਾ, ਕੋਈ ਚੱਕਰ ਨਹੀਂ। ਨੀਟੂ ਸ਼ੈਟਰ ਵਾਲਾ ਅਕਸਰ ਹੀ ਗਾਣਿਆਂ ਕਰਕੇ ਮਸ਼ਹੂਰ ਰਿਹਾ, ਕੋਈ ਲੱਗਦਾ ਤੁਹਾਡਾ ਗਾਣਾ? ਗਾਣੇ ਕੋਣੇ ਵੱਖਰੇ ਆ ਜੀ, ਹੱਲਾ ਬੋਲ ਖੁੱਲ ਸਾਰਿਆਂ ਦੀ ਪੋਲ, ਅੰਦਰੋਂ ਆ ਕਿੰਨੇ ਗੋਲ, ਮਿੱਠੇ ਮਿੱਠੀ ਗੁੱਦੇ ਗੋਲ, ਗੋਲੀਆਂ ਹੱਦੇ ਕਿ ਸਾਨੂੰ ਲੈ ਲੁੱਟ ਲੈਂਦੇ, ਇਹੀ ਬੰਦੇ ਆ ਜਿਹੜੇ ਬਣਾਉਂਦੇ ਸਾਡਾ ਟੋਲ, ਅੰਦਰੋਂ ਹੈ ਕਿੰਨੇ ਗੋਲ। ਉਹ ਸੋ ਨੀਟੂ ਸ਼ੈਟਰ ਵਾਲਾ ਅਫੀਸ਼ੀਅਲ ਚੈਨਲ ਹੱਲਾ ਬੋਲ ਗਾਣਾ ਮੈਂ ਪਾ ਦਿੱਤਾ ਵਾ, ਸਾਰੇ ਜਾਣੇ ਫਟਾਫਟ ਜਾ ਕੇ ਗਾਣਾ ਦੇਖ ਲਓ, ਗਾਣਾ ਪੁਰਾਣਾ ਪਿਆ ਵਾ ਪਰ ਉਹ ਗਾਣੇ ਦੇ ਬਹੁਤ ਸੱਚ ਵਾ, ਤੁਹਾਨੂੰ ਹਰ ਇੱਕ ਲੀਡਰ ਦੀ ਫੋਟੋ ਮਿਲੇਗੀ ਉੱਤੇ। ਕਿੰਨੀਆਂ ਵੋਟਾਂ ਪੈਂਦਾ ਤੁਹਾਨੂੰ ਲੱਗਦਾ ਕਿ ਵੋਟਾਂ ਪੈ? ਅਸੀਂ ਭਾਈ ਜਿੱਤੇ ਪਏ ਆ, ਮਾਤਾ ਚਿੰਤਪੁਰਨੀ ਤੋਂ ਆਸ਼ੀਰਵਾਦ ਲੈਣ ਜਾਣਾ ਵਾ, ਜਕਾਰਾ ਮਾਂ ਚਿੰਤਪੁਰਨੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਲੇਕਿਨ ਪਿਛਲੀ ਵਾਰ ਜਦੋਂ ਤੁਸੀਂ ਵੋਟਾਂ ਪਈਆਂ, ਤੁਸੀਂ ਕਹਿੰਦੇ ਤੁਹਾਡੇ ਘਰ ਦੀਆਂ ਵੋਟਾਂ ਨਹੀਂ ਤੁਹਾਨੂੰ ਪਈਆਂ ਸੀਗੀਆਂ? ਭਾਜੀ ਘਰ ਦੀ ਛੱਡੋ, ਹੁਣ ਇੰਡੀਆ ਪਾਊਗਾ, ਕਿਉਂਕਿ ਜਦ ਲੀਡਰ ਬਦਲ ਸਕਦੇ ਆ ਤੇ ਵੋਟਰ ਵੀ ਬਦਲ ਸਕਦੇ ਆ। ਵੋਟਰ ਇਹ ਕਿਸੇ ਦੇ ਬੱਜੇ ਨਹੀਂ ਹੈਗੇ, ਵੋਟਰਾਂ ਦਾ ਅਧਿਕਾਰ ਆ। ਅੰਦਰ ਜਾ ਕੇ ਨੀਟੂ ਦਾ ਬਣ ਦੱਬਣ, ਚਾਹੇ ਹਨੀ ਹੀਰਾ ਪਨੀਰ ਵਾਲਾ ਦਾ ਨਾਂ ਦੱਬਣ, ਤੁਹਾਡਾ ਯਾਰ ਹੈ ਹੀਰਾ ਪਨੀਰ ਵਾਲਾ, ਕਿਹਾ ਨੀਟੂ ਸ਼ਟਰ ਵਾਲਾ ਬਣ ਦੱਬਣ, ਭਾਵੇਂ ਹੀਰਾ ਪਨੀਰ ਵਾਲਾ ਦਾ ਨਾਂ ਦੱਬਣ, ਕਿਉਂ ਨਾ ਦੱਬਣ? ਮੇਰਾ ਦੱਬਣ, ਮੈਂ ਤੁਹਾਡਾ ਯਾਰ ਹੈ, ਦੋਸਤ ਆ, ਮੇਰਾ ਛੋਟਾ ਭਰਾ ਵਾ, ਪਰ ਉਹਦਾ ਬਾਅਦ 'ਚ ਮੇਰਾ ਪਹਿਲੋਂ।
ਲੱਗਦਾ ਕਿ ਉਹ ਕੰਟੈਸਟ ਦਊਗਾ? ਭਾਅ ਜੀ ਮੈਂ ਜਿੱਤਿਆ ਪਿਆ, ਦੇਖੋ ਜਿੱਤ ਦੇ ਜਿੱਤ ਦੀ ਐਲਾਨ ਕਰ ਦਿੱਤਾ, ਪੱਕੀ ਗੱਲ ਆ। ਹੁਣ ਆਪਾਂ ਜਿੱਤੇ ਪਏ ਹਾਂ, ਡਰਨ ਦੀ ਲੋੜ ਨਹੀਂ, ਸਾਰਿਆਂ ਦੇ ਕੰਮ ਆਪਾਂ ਕਰਕੇ ਜਾਵਾਂਗੇ। ਕਿੱਥੋਂ ਕੀਤੀ ਜਾਊਗੀ ਅੰਮ੍ਰਿਤਸਰ ਤੋਂ? ਦੇਖੋ ਇੱਥੋਂ ਹੀ ਸਾਰਾ ਵੇਰਵਾ ਦੇਖਿਆ ਜਾਏਗਾ, ਕਿਹੜਾ ਕਿੱਥੇ ਕਿਤੇ ਕੀ ਸਮੱਸਿਆ, ਕੀ ਸੜਕ ਟੁੱਟੀ ਹੈ, ਕੀ ਲੋਕਾਂ ਦੀ ਪ੍ਰੋਬਲਮ ਆ, ਸਾਰੀਆਂ ਪ੍ਰੋਬਲਮ ਸੁਣਾਂਗਾ, ਉਹਦੇ ਉੱਤੇ ਹੱਲ ਕਰਾਂਗਾ ਜੀ। ਮੇਨ ਮੁੱਦੇ ਕੀ ਰਹਿਣਗੇ ਇਲੈਕਸ਼ਨ? ਮੇਨ ਮੁੱਦੇ ਮੈਂ ਤੁਹਾਨੂੰ ਇੱਕ ਲਿਖ ਅੱਜ ਹੀ ਤਾਂ ਆਇਆ, ਮੈਂ ਲਿਖ ਕੇ ਤੁਹਾਨੂੰ ਦੂੰਗਾ ਸਾਰੇ। ਚੋਣ ਮੈਨੀਫੈਸਟੋ ਤਿਆਰ ਕੀਤਾ? ਬਿਲਕੁਲ ਬਿਲਕੁਲ, ਸੋਹੀ ਤੇ ਭੇਜਣਾ ਤੁਹਾਨੂੰ, ਮੈਨੂੰ ਮੇਰੇ ਨੰਬਰ ਤੇ ਰਿੰਗ ਮਾਰ ਦਿਓ। ਕੀ ਕੀ ਹੋ ਸਕਦਾ ਵੈਸੇ? ਮੈਂ ਕਿਹਾ ਲੋਕੀ ਇਹ ਵੀਡੀਓ ਪਾਣਗੇ ਕਿ ਆਪਾਂ ਸੁਖੀ ਆ, ਨੀਟੂ ਸ਼ਟਰ ਵਾਲਾ ਆਇਆ, ਆਪਾਂ ਸੁਖੀ ਆ। ਤੇ ਅੱਜ ਕੇਜਰੀਵਾਲ ਦੇ ਹੱਕ 'ਚ ਸੀਗੇ, ਤੁਸੀਂ ਕਿਉਂ ਨਹੀਂ ਪਹੁੰਚੇ ਉੱਥੇ? ਕਹਿੰਦੇ ਕੇਜਰੀਵਾਲ ਨੇ ਵੀ ਤਾਂ ਇੰਡੀਆ ਲਾਈਨਸ ਦੇ ਵਿੱਚ, ਤੁਸੀਂ ਵੀ ਇੰਡੀਆ ਲਾਈਨਸ ਦੇ ਵਿੱਚ ਆਏ ਨਾ? ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਆਮ ਬੰਦਾ, ਮੈਂ ਕਿਸੇ ਦਾ ਪੈਸਾ ਨਹੀਂ ਖਾਧਾ, ਕਿਸੇ ਪ੍ਰੋਪਰਟੀ ਨਹੀਂ ਮਾਰੀ, ਮੈਂ ਜਨਤਾ 'ਚ ਘੁੰਮਦਾ ਪਿਆ। ਲੀਡਰਾਂ ਨੂੰ ਕਿਹਾ ਕਿਸੇ ਜਨਤਾ 'ਚ ਘੁੰਮ ਕੇ ਦਿਖਾਵੇ, ਪ੍ਰੋਪਰਟੀਆਂ ਮਾਰੀਆਂ, ਲੋਕਾਂ ਨੂੰ ਨਸ਼ੇ ਵੇਚੇ ਆ, ਫਿਰ ਲੋਕੀ ਨਾ ਸਮਝਣ ਤੇ ਬੜੀ ਗਲਤ ਗੱਲ ਹੈ। ਜਾਓਗੇ ਤੁਸੀਂ ਦਿੱਲੀ? ਕੀ ਕਰਨ ਜਾਣਾ? ਆਪਾਂ ਇੱਥੇ ਦਿੱਲੀ ਬਣਾਵਾਂਗੇ। ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲੈਣਾ ਭਾਜੀ, ਮੇਰੀ ਗੱਲ ਸੁਣੇ, ਰਾਜਨੀਤੀ ਹੈ ਇੱਥੇ, ਬੜਾ ਕੁਛ ਹੁੰਦਾ ਦਾ। ਬਹੁਤ ਧੰਨਵਾਦ ਤੁਹਾਡਾ ਜੀ। ਸੋ ਇਹ ਸਾਨੂੰ ਨੀਟੂ ਸ਼ਟਰ ਵਾਲਾ, ਜਿਨ੍ਹਾਂ ਵੱਲੋਂ ਬੜੀ ਬੇਬਾਕੀ ਦੇ ਨਾਲ ਜਿਹੜਾ ਹੈ ਉਹ ਗੱਲਬਾਤ ਕੀਤੀ ਗਈ, ਤੇ ਅਕਸਰ ਹੀ ਵਿਵਾਦਾਂ 'ਚ ਘਿਰਦਾ ਹੋਇਆ ਵੀ ਨੀਟੂ ਸ਼ਟਰ ਵਾਲਾ ਹਮੇਸ਼ਾ ਹੀ ਨਜ਼ਰ ਆਉਂਦਾ। ਤਾਂ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਅਤੇ ਗੁਰਜੀਤ ਸਿੰਘ ਔਜਲਾ ਨੂੰ ਹਰਾਉਣ ਵਾਸਤੇ ਜਿਹੜੀ ਹੈ ਇੱਥੇ ਇਲੈਕਸ਼ਨ ਜਿਹੜੀ ਆ ਉਹ ਲੜੀ ਜਾਵੇਗੀ। ਲੇਕਿਨ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਚੋਣਾਂ ਦੇ ਵਿੱਚ ਨੀਟੂ ਸ਼ਟਰ ਵਾਲਾ ਨਜ਼ਰ ਆਉਂਦਾ ਹੈ, ਤੇ ਇਸ ਵਾਰ ਵੀ ਉਸ ਵੱਲੋਂ ਵਧੀਆ ਕੰਟੈਸਟ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ, ਤੇ ਵੇਖਣਾ ਹੋਵੇਗਾ ਕਿ ਜੋ ਉਸ ਵੱਲੋਂ ਕਿਹਾ ਗਿਆ ਹੈ ਅਤੇ ਜੋ ਗੁਰਜੀਤ ਸਿੰਘ ਔਜਲਾ ਨੂੰ ਚੈਲੰਜ ਦਿੱਤਾ ਗਿਆ ਹੈ ਉਸ 'ਤੇ ਕੀ ਜਿਹੜਾ ਹੈ ਲੋਕ ਵੀ ਪ੍ਰਤੀਕਿਰਿਆ ਦਿੰਦੇ ਹਨ।